ਪਿਛਲੇ ਸਮੇਂ 'ਚ ਅਲਬਰਟਾ ਦੇ ਸਾਬਕਾ ਪ੍ਰੀਮੀਅਰ ਮਾਨਯੋਗ ਐਡ ਸਟੈਲਮੈਕ ਆਪਣੇ ਸਾਥੀਆਂ ਸਮੇਤ ਹਿੰਦੁਸਤਾਨ ਦੇ ਦੌਰੇ 'ਤੇ ਆਏ ਸਨ, ਜਿਨ੍ਹਾਂ ਨੇ ਹਿੰਦੁਸਤਾਨ ਅਤੇ ਅਲਬਰਟਾ ਦੇ ਵਿੱਚ ਵਪਾਰਕ ਸੰਬੰਧ ਵਧਾਉਣ ਦੇ ਲਈ ਕਈ ਸੰਧੀਆਂ ਕੀਤੀਆਂ ਸਨ। ਉਹ ਕੀ ਸੰਧੀਆਂ ਨੇ, ਕਦੋਂ ਲਾਗੂ ਹੋ ਰਹੀਆਂ ਨੇ? ਸਾਡੇ ਨਾਲ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਹਾਜ਼ਰ ਨੇ ਐਡਮਿੰਟਨ ਐਲਸ ਰੇ ਹਲਕੇ ਦੇ ਵਿਧਾਇਕ ਮਾਨਯੋਗ ਨਰੇਸ਼ ਭਾਰਦਵਾਜ ਜੀ, ਚੇਅਰਮੈਨ ਕੈਪੀਟਲ ਰੀਜਨ ਕੌਕਸ ਅਲਬਰਟਾ। ਭਾਰਦਵਾਜ ਸਾਹਿਬ, ਜੋ ਪ੍ਰੀਮੀਅਰ ਸਾਹਿਬ ਵੱਲੋਂ ਪਿਛਲੇ ਸਮੇਂ ਦੇ ਵਿੱਚ ਉਦੋਂ ਸੰਧੀਆਂ ਕੀਤੀਆਂ ਗਈਆਂ ਸਨ, ਉਹ ਕਿੱਥੋਂ ਤੱਕ ਪਹੁੰਚੇ ਨੇ? ਕਦੋਂ ਉਹ ਟ੍ਰੇਡ ਮਿਸ਼ਨ ਜੋ ਹੋਇਆ ਸੀ, ਕਦੋਂ ਲਾਗੂ ਹੋ ਜਾਊ? ਅਲਬਰਟਾ ਸਰਕਾਰ, ਜੋ ਸਾਡਾ ਮਿਸ਼ਨ ਹੈਗਾ, ਉਹ ਇਹ ਹੈ ਕਿ ਅਸੀਂ ਇੰਡੀਆ ਦੇ ਨਾਲ ਜਿੰਨੀ ਵੱਧ ਤੋਂ ਵੱਧ ਅਸੀਂ ਟ੍ਰੇਡ ਦੀ ਬਾਈਲੈਟਰਲ ਟ੍ਰੇਡ ਐਗਰੀਮੈਂਟ ਅਸੀਂ ਸਾਈਨ ਕਰ ਸਕੀਏ, ਉਹ ਅਸੀਂ ਚਾਹੁੰਦੇ ਵੀ ਉਹ ਕੀਤੇ ਜਾਣ। 2010 ਦੇ ਵਿੱਚ ਸਾਡਾ ਪ੍ਰੀਮੀਅਰ ਐਟ ਦ ਟਾਈਮ ਐਟ ਸਲਮੈ ਗਿਆ ਸੀ, ਜਿਨ੍ਹਾਂ ਨੇ ਕਿ ਪੰਜਾਬ ਦੇ ਨਾਲ ਸਪੈਸੀਫਿਕਲੀ MOU ਸਾਈਨ ਕਰਕੇ ਆਏ ਸੀ ਐਗਰੀਕਲਚਰ ਦੇ ਲਈ। ਐਜੂਕੇਸ਼ਨ ਦੇ ਬਾਰੇ ਦੇ ਵਿੱਚ ਔਨਗੋਇੰਗ ਡਿਸਕਸ਼ਨ ਚੱਲਦੇ ਸਾਡੇ ਕਾਲਜਸ ਦੇ ਨਾਲ। ਹੁਣ ਇਹ ਕਿਉਂਕਿ ਜਿਹੜਾ ਤੁਸੀਂ ਜਦੋਂ ਸਾਊਥ ਈਸਟ ਏਸ਼ੀਆ ਨੂੰ ਆਪਾਂ ਦੇਖਦੇ ਹਾਂ, ਚਾਈਨਾ ਲੈ ਲਓ, ਇੰਡੀਆ ਲੈ ਲਓ, ਹਿਊਜ ਪੋਟੈਂਸ਼ੀਅਲ ਇੰਡੀਆ ਦੇ ਵਿੱਚ, ਕਾਂਸਟੈਂਟਲੀ ਯੂ ਆਰ ਸੀਇੰਗ ਓਵਰ 9% ਗਰੋਥ। ਔਰ ਸਾਡਾ ਐਜ਼ ਅ ਗਵਰਨਮੈਂਟ ਇਹ ਸਾਡੀ ਬਹੁਤ ਹੀ ਸਾਡਾ ਪੁਸ਼ ਹੈਗਾ ਕਿ ਅਸੀਂ ਇੰਡੀਆ ਦੇ ਨਾਲ ਟ੍ਰੇਡ ਰਿਲੇਸ਼ਨਸ਼ਿਪ ਸਥਾਪਿਤ ਕਰੀਏ। ਔਰ ਉਸ ਦੇ ਵਿੱਚ ਹੀ ਉਹਦੇ ਨਾਲ ਹੀ ਅਸੀਂ ਦਿੱਲੀ ਦੇ ਵਿੱਚ ਇਸ ਸਾਲ ਆਪਣਾ ਇੱਕ ਅਲਬਰਟਾ ਦਾ ਟ੍ਰੇਡ ਆਫਿਸ ਖੋਲ੍ਹ ਰਹੇ ਹਾਂ, ਕੈਨੇਡਾ ਦਾ ਨਹੀਂ, ਅਲਬਰਟਾ ਦਾ ਅਸੀਂ ਟ੍ਰੇਡ ਆਫਿਸ ਖੋਲ੍ਹ ਰਹੇ ਹਾਂ ਕਿ ਅਸੀਂ ਜੋ ਇਸ ਟ੍ਰੇਡ ਨੂੰ ਅੱਗੇ ਇੱਕ ਸਟੈਪ ਲੈ ਕੇ ਜਾ ਸਕੀਏ, ਕਿ ਇੰਡੀਆ ਦੇ ਵਿੱਚ ਬਿਜ਼ਨਸ ਕਰਨ ਦੇ ਲਈ ਇਹ ਬਹੁਤ ਹੀ ਜ਼ਰੂਰੀ ਆ ਕਿ ਉੱਥੇ ਦੀ ਸਾਨੂੰ ਇਨਵਾਇਰਮੈਂਟ ਦਾ ਪਤਾ ਹੋਵੇ, ਉੱਥੇ ਜਿਹੜੇ ਕੀ ਸਟੇਕ ਹੋਲਡਰਸ ਹੈਗੇ ਉਹਨਾਂ ਦਾ ਸਾਨੂੰ ਪਤਾ ਹੋਵੇ, ਔਰ ਉਹਨਾਂ ਦੇ ਨਾਲ ਲਿੰਕ ਵਧਾਉਣ ਦੇ ਲਈ ਸਾਡੇ ਲਈ ਬਹੁਤ ਹੀ ਜ਼ਰੂਰੀ ਆ। ਅਲਬਰਟਾ ਅਤੇ ਹਿੰਦੁਸਤਾਨ ਦੇ ਵਿੱਚ ਟ੍ਰੇਡ ਰਿਲੇਸ਼ਨਸ਼ਿਪ ਹੋ ਰਹੀ ਹੈ, ਉਹਦੇ ਵਿੱਚ ਕਿਹੜੇ ਕਿਹੜੇ ਵਪਾਰ ਨੇ ਜਿਹੜੇ ਤੁਸੀਂ ਸਮਝਦੇ ਆ ਕਿ ਹਿੰਦੁਸਤਾਨ ਅਤੇ ਅਲਬਰਟਾ ਲਈ ਕਾਰਗਰ ਸਾਬਤ ਹੋਣਗੇ? ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਜਿਹੜੀ ਅਲਬਰਟਾ ਦਾ ਮੇਨ ਇਕਨੋਮਿਕ ਇੰਜਨ ਹੈਗਾ, ਵਨ ਆਫ ਦਮ, ਦੈਟਸ ਆਇਲ ਐਂਡ ਗੈਸ। ਔਰ ਇੰਡੀਆ ਦੇ ਵਿੱਚ ਜਿਹੜੀ ਲਾਰਜੈਸਟ ਵਰਲਡ ਦੀ ਰਿਫਾਈਨਰੀ ਹੈਗੀ ਆ, ਉਹ ਇੰਡੀਆ ਦੇ ਵਿੱਚ ਹੈਗੀ, ਇਸ ਵੇਲਾ ਜਾਮਨਗਰ ਦੇ ਵਿੱਚ, ਗੁਜਰਾਤ ਦੇ ਵਿੱਚ। ਐਗਰੀਕਲਚਰ, ਦੈਟਸ ਅ ਹਿਊਜ ਹਿਊਜ ਪੋਟੈਂਸ਼ੀਅਲ ਇੱਥੇ ਅਲਬਰਟਾ ਦੇ ਵਿੱਚ ਐਂਡ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਇਹਦੀ ਹਿਊਜ ਪੋਟੈਂਸ਼ੀਅਲ ਹੈਗੀ ਆ। ਫੋਰੈਸਟਰੀ ਇਜ਼ ਅਨਦਰ ਐਗਜ਼ਾਮਪਲ, ਕਿਉਂਕਿ ਕਿੰਨੀ ਲਿੰਟਲ ਐਂਡ ਪੀਸ, ਹਿਊਜ ਮਾਰਕੀਟ ਇਨ ਇੰਡੀਆ ਐਜ਼ ਅ ਹੋਲ। ਔਰ ਆਪਣੇ ਜਿੰਨੀ ਮੈਕਸੀਮਮ ਕੈਨੇਡਾ ਦੇ ਨਾਲ ਇਸ ਵੇਲਾ ਟ੍ਰੇਡ ਹੋ ਰਹੀ ਆ, ਸਸਕੈਚੁਅਨ ਤੋਂ ਹੋ ਰਹੀ ਆ, ਲਿੰਟਲਸ ਐਂਡ ਪੀਸ, ਦਾਲਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉੱਥੇ ਯੂਨੋ ਇੰਡੀਆ ਨੂੰ ਇਹ ਐਕਸਪੋਰਟ ਕਰਦੇ ਇੱਥੋਂ। ਔਰ ਕੈਨੇਡਾ ਸਰਕਾਰ ਨੇ ਔਰ ਭਾਰਤ ਸਰਕਾਰ ਨੇ ਕਿਸੇ ਟਾਈਮ 'ਤੇ ਦੋਨਾਂ ਦੇ ਪ੍ਰਧਾਨ ਮੰਤਰੀਆਂ ਨੇ ਵੀ ਇਹ ਡਿਸਕਸ ਕੀਤਾ ਕਿ ਇਹ ਜਿਹੜਾ ਜੇ ਸਾਡਾ ਅੱਜ 5 ਬਿਲੀਅਨ ਹੈਗਾ ਸਾਡਾ ਟੋਟਲ ਟ੍ਰੇਡ, ਅਸੀਂ ਉਹਨੂੰ ਟ੍ਰਿਪਲ ਕਰਨਾ ਚਾਹੁੰਦੇ ਹਾਂ ਆਉਂਦੇ ਸਾਲਾਂ ਦੇ ਵਿੱਚ। ਔਰ ਉਹਦੇ 'ਤੇ ਕੈਨੇਡਾ ਸਰਕਾਰ ਵੀ ਕੰਮ ਕਰ ਰਹੀ ਆ, ਔਰ ਸਾਨੂੰ ਇਹ ਲੱਗਦਾ ਕਿ ਐਜ਼ ਅ ਪ੍ਰੋਵਿੰਸ਼ੀਅਲ ਗਵਰਨਮੈਂਟ ਸਾਡੇ ਲਈ ਬਹੁਤ ਹੀ ਜ਼ਰੂਰੀ ਆ ਕਿ ਅਸੀਂ ਉੱਥੇ ਇੱਕ ਆਪਣਾ ਪ੍ਰੋਵਿੰਸ਼ੀਅਲ ਆਫਿਸ ਅਸੀਂ ਉੱਥੇ ਇੰਡੀਆ ਦੇ ਵਿੱਚ ਲੈ ਕੇ ਜਾਈਏ, ਔਰ ਉਸ ਆਫਿਸ ਦੀਆਂ ਜੋ ਐਕਸਪਰਟੀਜ਼ ਹੈਗੀਆਂ ਔਰ ਉਹਨੂੰ ਅਸੀਂ ਕਨੈਕਟ ਕਰੀਏ ਡਿਫਰੈਂਟ ਸਟੇਕ ਹੋਲਡਰਸ ਦੇ ਨਾਲ। ਪਰ ਦੱਸੋ, ਜਦੋਂ ਪਿਛਲੇ ਪ੍ਰੀਮੀਅਰ ਸਾਹਿਬ ਗਏ ਸੀ, ਤੁਸੀਂ ਨਾਲ ਗਏ ਸੀ ਉਸ ਟ੍ਰੇਡ ਮਿਸ਼ਨ ਦੇ ਵਿੱਚ, ਉਦੋਂ ਜਿਹੜੇ ਸਮਝੌਤੇ ਹੋਏ ਸੀ ਪੰਜਾਬ ਅਤੇ ਅਲਬਰਟਾ ਦੇ ਵਿੱਚ, ਉਹ ਕੀ ਸਮਝੌਤੇ ਨੇ, ਕਦੋਂ ਲਾਗੂ ਹੋ ਜਾਂਦੇ? ਦੇਖੋ ਜੀ, ਉਹਨਾਂ ਸਮਝੌਤਿਆਂ ਦੇ ਵਿੱਚ ਉਹਨਾਂ 'ਤੇ ਆਲਰੇਡੀ ਕੰਮ ਹੋ ਰਿਹਾ। ਸਾਡੇ ਓਲਡਸ ਕਾਲਜ, ਜਿਹੜਾ ਕਿ ਸਾਡਾ ਇੱਥੇ ਐਗਰੀਕਲਚਰ ਕਾਲਜ ਮੰਨਿਆ ਜਾ ਰਿਹਾ, ਉਹਦੇ ਉੱਤੇ ਆਲਰੇਡੀ ਕੰਮ ਹੋ ਰਿਹਾ। ਡਿਪਟੀ ਪ੍ਰੀਮੀਅਰ ਸਾਹਿਬ ਇੰਡੀਆ ਦੇ, ਜੋ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਉਸ ਟਾਈਮ 'ਤੇ ਉਹ ਸਾਈਨ ਕੀਤਾ ਸੀਗਾ, ਔਰ ਉਹਦੇ ਉੱਤੇ ਔਨਗੋਇੰਗ ਕੰਮ ਹੁੰਦਾ ਜਾ ਰਿਹਾ ਜੀ। ਜੋ ਅਲਬਰਟਾ ਅਤੇ ਹਿੰਦੁਸਤਾਨ ਦੇ ਵਿੱਚ ਵਪਾਰਕ ਸੰਬੰਧ ਵਧ ਰਹੇ ਨੇ, ਅਸੀਂ ਆਸ ਕਰਦੇ ਹਾਂ ਕਿ ਸਮੂਹ ਅਲਬਰਟਾ ਨਿਵਾਸੀ ਆਪਣੇ ਜਨਮ ਭੂਮੀ ਦੇ ਵਿੱਚ ਆਪਣਾ ਪੈਸਾ ਨਿਵੇਸ਼ ਕਰਕੇ ਆਪਣਾ ਵਪਾਰ ਨੂੰ ਹੋਰ ਵਧਾ ਸਕਣਗੇ। ਗੁਰਭਲਿੰਦਰ ਸਿੰਘ ਸੰਧੂ, ਮਾੜੀ ਮੇਗਾ, PTC ਨਿਊਜ਼, ਐਡਮਿੰਟਨ, ਕੈਨੇਡਾ।